वाहिगुरु जी का खालसा, वाहिगुरु जी की फतेह। स्टेपिंग स्टोन पंजाबी रीडर 6 विच तुहानू सारयां नू जी आया। मैं अरशिंदर पाल कौर अज तुहाडे लई पाठ नंबर 25 लैके हाजिर हाँ। चलो चलिए नवा पाठ सीखिए। साडा अज दा पाठ है गुरु नानक देव जी अते बगदाद दे बहलोल शाह दे प्रश्न नंबर 1। इस तो पहला तुसी एक पाठ कर चुके हो, पाठ नंबर 24 भी इसे लड़ी का ही एक पाठ सी। सो ये जिहड़े पाठ हैं संत सिंह मस्कीन जी जिहड़े कि बहुत सोहनी कथा करते सन, कथाकार सन, उन्हां दे कथा ते आधारित पाठ हैं। सो तुसी एक पाठ पहला कर चुके हो, अज असीं दूसरे पाठ दी गल करांगे। उन्हां दी गुरु नानक साहिब जी दी जिहड़ी मुलाकात सी बगदाद दा एक महापुरश सीगे, उत्थों दे राजे वर्गे सीगे, उन्हां दे नाल आपां गल करांगे, ठीक है, उन्हां बारे गल करांगे। इस पाठ विच आए औखे शब्द पढ़ने अते इन्हां दे मतलब सीखने आपां हमेशा करदे हां, हर पाठ वास्ते करदे हां। ते पहला शब्द है लालची, ग्रीडी, थाल, प्लेटर, रब्बी, गॉडली जां डिवाइन। कमाल करदे हो, दिस इज रिडिकुलस। पर तुसी कदी कदी सुनिया होगा ये शब्द सुनिया होना है कि कमाल है, दैट्स वंडरफुल और इट्स अमेजिंग, राइट। सो ये सुनिया हैगा, पर जब तुसी कहने हो तुसी ये पढ़ोगे हुण दिस इज रिडिकुलस, लाइक कमाल करदे हो। जे जे असीं इहनूं नैगेटिव सेंस दे विच जदों असीं बोलदे हां ओह ए शब्द बन जाता है, ए उहदा मीनिंग बन जाता है, ठीक है। कमाल कर दे हो, लाइक यू नो व्हाट यू आर सेइंग, राइट, दिस इज रिडिकुलस। सो इहदी नैगेटिव सेंस इत्थे आ जाती है। सो दोबारा अगेन शुरुआत बिगिनिंग। सो कुछ शब्द होंगे जिहड़े मैनूं हुंदा है कि मैं तुहानूं क्लीयर कर लवां, क्योंकि जे तुसीं कदी इहनूं डिफरेंट तरीके नाल सुनोगे तां तुहानूं उहदी समझ आ जावे कि किस तरह की गल हो रही है, ठीक है जी। जिवें असीं रब नूं वाहिगुरु कहिंदे हाँ, मुसलमान लोग रब नूं खुदा जां अल्लाह कहिंदे हन। पीर दस्तगीर रब नूं मनदा सी, उसदे मन विच रब दे बारे विच कुछ सवाल जां प्रश्न सन। उसने 3 सवाल गुरु जी नूं पुछे। पीर दस्तगीर जिहड़े असीं गल कर रहे बगदाद दे विच सीगे, गुरु नानक साहिब उहनां नूं मिलन गए सी जदों गुरु जी विजिट कर रहे सी, उदासियां कर रहे सी, डिफरेंट थावां ते अपनी यात्रा कर रहे सीगे। ते उत्थे जा के गुरु जी उहनां नूं मिले सी ते उहनां दे प्रश्नां दे उत्तर दित्ते सन गुरु साहिब ने। उहनां ने किहड़े 3 प्रश्न पुछे? सो जिहदा पीर दस्तगीर, दस्तगीर भी तुसीं पिछले पाठ दे विच सिख्या कि जिहड़ा किसे नूं दी मदद करदा, लोकां दा भला करदा है ना, सो उह दस्तगीर हुंदा। दस्त हुंदे हत्थ, जिहड़ा हत्थां दे नाल जां अपने विचारां दे नाल कह लो जां अपनी किसे भी तरह उहनां दा भला करदा है, ते उह दस्तगीर हुंदा। खुदा तों पहलां की सी? जेकर रब ने दुनिया बनाई है तां रब नूं किसने बनाया? बड़ा वड्डा सवाल साडे सारयां दे मन विच इह आउंदा रहिंदा है। खुदा कित्थे रहिंदा है, रहिंदा कित्थे है, ठीक है, खुदा की करदा है, खुदा रहिंदा कित्थे है जां कित्थे रहिंदा है, राइट। सो उहनां दे सवाल इह 3 सन कि रब तों पहलां की सी जां खुदा तों पहलां की सी, ते जे रब ने दुनिया बनाई ते रब नूं किसने बनाया, खुदा कित्थे रहिंदा है, खुदा की करदा है। गुरु नानक देव जी ने कहा, हे पीर जी, मैं तुहाडे सवालां दा जवाब देवांगा, जो मैं कहांगा तुसी ओ ही करोगे। एक मोतियां दा थाल मंगवाओ, मोती हुंदे आ बीड्स हुंदे आ, जिस तरह पर्ल्स हुंदे जां होर डिफरेंट तरह दे मोती, राइट। सो पीर ने सोचिया कि इह फकीर लालची है, पर उसने मोतियां दा थाल मंगवाया, जिहड़े पर्ल्स हुंदे जां मोती बीड्स जिहड़े हुंदे ज्वेल्स वर्गे हुंदे ने, ओह काफ़ी एक्सपेंसिव हुंदे, ते पीर जी ने सोचिया कि इह फकीर शायद मोतियां दा जिहड़ा थाल हैगा अपने लई मंगवा रहा। उहने गुरु जी बारे एक मन दे विच विचार बनाया कि शायद इह फकीर जिहड़ा ग्रीडी आ, लालची आ। गुरु नानक देव जी ने कहा, इस थाल विच पए होए मोती तुसीं आप ही गिणो। गिणना, वी नो दैट काउंटिंग है ना, काउंट करना। मोतियां दा थाल पीर कोल लिजाया गया, पीर ने एक मोती नूं हथ लाया ते बोलिया एक, एक होर मोती नूं हथ लाया ते बोलिया दो, फिर 3, फिर 4।
ਅਸੀਂ ਜਦੋਂ ਵੀ ਗਿਣਤੀ ਕਰਦੇ ਹਾਂ ਤੇ ਇਸ ਤਰ੍ਹਾਂ ਹੀ ਅਸੀਂ ਸ਼ੁਰੂ ਕਰਦੇ ਹਾਂ, ਹੈ ਨਾ। ਸੋ ਗੁਰੂ ਜੀ ਨੇ ਹੱਥ ਚੁੱਕਿਆ ਤੇ ਕਿਹਾ ਠਹਿਰ ਜਾਓ। ਠਹਿਰ ਜਾਓ ਮੀਨਸ ਰੁਕ ਜਾਓ, ਸਟਾਪ, ਹੈ ਨਾ, ਸਟਾਪ ਹੇਅਰ। ਇਹ ਗਿਣਤੀ ਗਲਤ ਹੈ, ਗਲਤ, ਵੀ ਨੋ ਦੈਟ ਰੋਂਗ, ਹੈ ਨਾ। ਫਿਰ ਤੋਂ ਸ਼ੁਰੂ ਕਰੋ। ਪੀਰ ਹੈਰਾਨ ਹੋਇਆ ਕਿ 1, 2, 3 ਵਿੱਚ ਕੀ ਗਲਤੀ ਸੀ। ਉਸਨੇ ਦੁਬਾਰਾ ਗਿਣਨਾ ਸ਼ੁਰੂ ਕੀਤਾ, 1, 2। ਗੁਰੂ ਜੀ ਨੇ ਫਿਰ ਕਿਹਾ ਠਹਿਰ ਜਾਓ, ਇਹ ਗਿਣਤੀ ਗਲਤ ਹੈ। ਪੀਰ ਨੂੰ ਕੁਝ ਗੁੱਸਾ ਆਇਆ, ਫਕੀਰ ਜੀ ਕਮਾਲ ਕਰਦੇ ਹੋ, ਮੈਂ ਠੀਕ ਤਾਂ ਗਿਣ ਰਿਹਾ ਹਾਂ, ਗਿਣਤੀ ਤਾਂ 1 ਤੋਂ ਹੀ ਸ਼ੁਰੂ ਹੁੰਦੀ ਹੈ, ਮੈਂ ਦੁਬਾਰਾ ਗਿਣਦਾ ਹਾਂ, ਹੁਣ ਜਿੱਥੇ ਮੈਂ ਗਲਤੀ ਕਰਾਂ ਤੁਸੀਂ ਉੱਥੇ ਹੀ ਰੋਕ ਦੇਣਾ। ਪੀਰ ਗਿਣਨ ਲੱਗਿਆ 1। ਗੁਰੂ ਨਾਨਕ ਦੇਵ ਜੀ ਨੇ ਹੱਥ ਖੜਾ ਕਰਕੇ ਕਿਹਾ ਠਹਿਰੋ, ਇੱਥੇ ਹੀ ਗਲਤੀ ਹੈ। ਪੀਰ ਦਸਤਗੀਰ ਨੇ ਗੁਰੂ ਜੀ ਵੱਲ ਧਿਆਨ ਨਾਲ ਦੇਖਿਆ, ਫਕੀਰ ਜੀ 1 ਤੋਂ ਪਹਿਲਾਂ ਤਾਂ ਕੁਝ ਵੀ ਨਹੀਂ, ਤੁਸੀਂ ਤਾਂ ਮੈਨੂੰ 1 ਤੇ ਹੀ ਰੋਕ ਦਿੱਤਾ। ਗੁਰੂ ਜੀ ਨੇ ਕਿਹਾ ਹਾਂ ਪੀਰ ਜੀ, ਤੁਸੀਂ ਠੀਕ ਕਹਿ ਰਹੇ ਹੋ ਕਿ 1 ਤੋਂ ਪਹਿਲਾਂ ਕੁਝ ਨਹੀਂ, ਉਸ 1 ਰੱਬ ਤੋਂ ਪਹਿਲਾਂ ਵੀ ਕੁਝ ਨਹੀਂ, ਰੱਬ ਹੀ ਸਭ ਦੀ ਸ਼ੁਰੂਆਤ ਹੈ। ਪੀਰ ਦਸਤਗੀਰ ਸਮਝ ਗਿਆ ਕਿ ਗੁਰੂ ਜੀ ਰੱਬੀ ਇਨਸਾਨ ਹਨ, ਖੁਦਾ ਤੋਂ ਪਹਿਲਾਂ ਕੁਝ ਨਹੀਂ। ਉਸਦਾ ਸਿਰ ਗੁਰੂ ਜੀ ਅੱਗੇ ਝੁੱਕ ਗਿਆ। ਸੋ ਗੁਰੂ ਜੀ ਨੇ ਪੀਰ ਜੀ ਦੇ 3 ਸਵਾਲ ਉਹਨਾਂ ਨੇ ਪੁੱਛੇ ਸੀ, ਤੇ ਉਹਨਾਂ ਨੇ ਗੁਰੂ ਸਾਹਿਬ ਨੇ ਪਹਿਲੇ ਸਵਾਲ ਦੇ ਵਿੱਚ ਹੀ ਸਾਰੀ ਜਿਹੜੀ ਗੱਲ ਪੀਰ ਜੀ ਨੂੰ ਸਮਝਾ ਦਿੱਤੀ। ਅਸੀਂ 1 ਵਾਰੀ ਫਿਰ ਤੋਂ ਦੇਖਦੇ ਹਾਂ ਜਿਹੜੇ 3 ਸਵਾਲ ਸੀ ਉਹ ਕਿਹੜੇ ਸਵਾਲ ਸੀ। ਦੇਖੋ, ਖੁਦਾ ਤੋਂ ਪਹਿਲਾਂ ਕੀ ਸੀ? ਕੁਛ ਨਹੀਂ ਸੀ, ਰਾਈਟ। ਜੇ ਰੱਬ ਨੇ ਦੁਨੀਆਂ ਬਣਾਈ, ਖੁਦਾ ਨੇ ਦੁਨੀਆਂ ਬਣਾਈ, ਤਾਂ ਰੱਬ ਨੂੰ ਕਿਸਨੇ ਬਣਾਇਆ? ਗੁਰੂ ਜੀ ਨੇ ਇਸ ਸਵਾਲ ਦਾ ਜਿਹੜਾ ਜਵਾਬ ਹੈ ਪੀਰ ਜੀ ਦੇ ਗਿਣਤੀ ਕਰਨ ਤੋਂ ਲੈ ਕੇ ਉਹਨਾਂ ਨੂੰ ਸਮਝਾ ਦਿੱਤਾ। ਖੁਦਾ ਕਿੱਥੇ ਰਹਿੰਦਾ ਹੈ, ਖੁਦਾ ਕੀ ਕਰਦਾ ਹੈ, 3 ਸਵਾਲ ਜਿਹੜੇ ਹੈਗੇ ਆ। ਸੋ ਹੁਣ ਇਹ ਜਿਹੜੇ ਅਗਲੇ 2 ਜਿਹੜੇ ਸਵਾਲ ਹੈ ਇਹਨਾਂ ਦੇ ਆਂਸਰ, ਖੁਦਾ ਕਿੱਥੇ ਰਹਿੰਦਾ ਹੈ, ਜੇ ਅਸੀਂ ਗੱਲ ਕਰਦੇ ਹਾਂ ਸਿੱਖਿਜ਼ਮ ਦੇ ਵਿੱਚ, ਅਸੀਂ ਕਹਿੰਦੇ ਹਾਂ ਸਾਰਿਆਂ ਦੇ ਦਿਲ ਵਿੱਚ ਰਹਿੰਦਾ ਰੱਬ, ਹੈ ਨਾ। ਸੋ ਖੁਦਾ ਕੀ ਕਰਦਾ ਹੈ? ਸੋ ਖੁਦਾ ਪਰਵਰਦਗਾਰ ਸਭ ਦੀ ਮਦਦ ਕਰਦਾ ਹੈ, ਸਾਰੀ ਦੁਨੀਆਂ ਨੂੰ ਚਲਾਉਂਦਾ ਹੈ। ਸੋ ਹੁਣ ਅਸੀਂ ਅੱਗੇ ਹੋਰ ਪੜਾਂਗੇ, ਠੀਕ। ਸੋਮਵਾਰ ਘਰ ਦਾ ਕੰਮ। ਮੈਨੀ ਇਵੈਂਟਸ ਟੁੱਕ ਪਲੇਸ ਇਨ ਦਿਸ ਸਾਖੀ। ਰੀਡ ਦਾ ਇਵੈਂਟਸ ਟੂ ਆਈਡੈਂਟੀਫਾਈ ਕਰੋਨੋਲੋਜੀਕਲ ਸੀਕੁਐਂਸ ਆਫ ਇਵੈਂਟਸ ਐਂਡ ਦੈਨ ਰਾਈਟ ਕੋਰੈਕਟ ਆਰਡਰ ਨੰਬਰ ਇਨ ਵਿਚ ਦੇ ਹੈਪਨ ਇਨ ਫਰੰਟ ਆਫ ਦੈਟ। ਸੋ ਤੁਸੀਂ ਇੱਥੇ ਨੰਬਰ ਲਿਖਣੇ ਨੇ ਐਂਡ ਤੁਹਾਡੇ ਕੋਲ ਇਵੈਂਟਸ ਦਾ ਸੀਕੁਐਂਸ ਜਿਹੜਾ ਹੈਗਾ ਉਹ ਦਿੱਤੇ ਹੋਏ, ਉਹਨਾਂ ਨੂੰ ਰਾਈਟ ਆਰਡਰ ਦੇ ਵਿੱਚ ਤੁਸੀਂ ਨੰਬਰ ਲਿਖੋਗੇ ਕਿ ਕਿਹੜੀ ਇਵੈਂਟ ਪਹਿਲਾਂ ਹੋਈ, ਠੀਕ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ ਇਸ ਥਾਲ ਵਿੱਚ ਪਏ ਹੋਏ ਮੋਤੀ ਤੁਸੀਂ ਆਪ ਹੀ ਗਿਣੋ। ਗੁਰੂ ਨਾਨਕ ਦੇਵ ਜੀ ਨੇ ਕਿਹਾ ਹੇ ਪੀਰ ਜੀ, ਮੈਂ ਤੁਹਾਡੇ ਸਵਾਲਾਂ ਦਾ ਜਵਾਬ ਦੇਵਾਂਗਾ, ਜੇ ਜੋ ਮੈਂ ਕਹਾਂਗਾ ਤੁਸੀਂ ਉਹ ਹੀ ਕਰੋਗੇ। ਗੁਰੂ ਨਾਨਕ ਦੇਵ ਜੀ ਨੇ ਕਿਹਾ ਹਾਂ, 1 ਤੋਂ ਪਹਿਲਾਂ ਕੁਝ ਨਹੀਂ, ਉਸ 1 ਰੱਬ ਤੋਂ ਪਹਿਲਾਂ ਵੀ ਕੁਝ ਨਹੀਂ, ਰੱਬ ਹੀ ਸਭ ਦੀ ਸ਼ੁਰੂਆਤ ਹੈ। ਸ਼ੁਰੂਆਤ, ਬਿਗਿਨਿੰਗ ਆਫ ਐਵਰੀਥਿੰਗ। ਮੋਤੀਆਂ ਦਾ ਥਾਲ ਪੀਰ ਕੋਲ ਲਿਜਾਇਆ ਗਿਆ। ਪੀਰ ਨੇ 1 ਮੋਤੀ ਨੂੰ ਹੱਥ ਲਾਇਆ ਤੇ ਬੋਲਿਆ 1। ਪੀਰ ਦਸਤਗੀਰ ਨੇ 3 ਸਵਾਲ ਗੁਰੂ ਜੀ ਨੂੰ ਪੁੱਛੇ, ਮੈਂ ਦੁਬਾਰਾ ਗਿਣਦਾ ਹਾਂ, ਹੁਣ ਜਿੱਥੇ ਮੈਂ ਗਲਤੀ ਕਰਾਂ ਤੁਸੀਂ ਉੱਥੇ ਹੀ ਰੋਕ ਦੇਣਾ। ਸੋ ਇਹ ਜਿਹੜੀਆਂ ਇਵੈਂਟਸ ਹੋਈਆਂ ਇਹਨਾਂ ਨੂੰ ਤੁਸੀਂ ਆਰਡਰ ਦੇ ਵਿੱਚ ਲਿਖੋਗੇ। ਮੰਗਲਵਾਰ ਘਰ ਦਾ ਕੰਮ। ਹੇਠਾਂ ਲਿਖੇ ਪ੍ਰਸ਼ਨਾਂ ਦੇ ਠੀਕ ਉੱਤਰ ਲਿਖੋ, ਜਵਾਬ ਲਿਖੋ। ਮੁਸਲਮਾਨ ਲੋਕ ਰੱਬ ਨੂੰ ਕਿਸ ਨਾਂ ਨਾਲ ਬੁਲਾਉਂਦੇ ਹਨ? ਠੀਕ, 2 ਨਾਂ ਕਹਿੰਦੇ ਨੇ, ਜਿਸ ਤਰ੍ਹਾਂ ਅਸੀਂ ਵਾਹਿਗੁਰੂ ਕਹਿੰਦੇ ਹਾਂ ਤੇ ਮੁਸਲਮਾਨ ਕੀ ਕਹਿੰਦੇ ਨੇ। ਸੋ ਤੁਸੀਂ ਕਹਾਣੀ ਨੂੰ ਦੁਬਾਰਾ ਪੜ੍ਹਨਾ ਤੇ ਦੁਬਾਰਾ ਸੁਣਨਾ, ਫਿਰ ਕੰਪਲੀਟ ਸੈਂਟੈਂਸ ਦੇ ਵਿੱਚ ਜਵਾਬ ਲਿਖਣਾ। ਪੀਰ ਨੇ ਗੁਰੂ ਜੀ ਕੋਲੋਂ ਕਿਹੜੇ 3 ਸਵਾਲ ਪੁੱਛੇ? ਉਹ ਤੁਸੀਂ ਇੱਥੇ ਲਿਖੋਗੇ। ਜਦ ਗੁਰੂ ਨਾਨਕ ਦੇਵ ਜੀ ਨੇ ਮੋਤੀਆਂ ਦਾ ਥਾਲ ਮੰਗਵਾਇਆ ਤਾਂ ਪੀਰ ਨੇ ਗੁਰੂ ਜੀ ਬਾਰੇ ਕੀ ਸੋਚਿਆ? ਉਹਦੇ ਮਨ ਵਿੱਚ ਕੀ ਵਿਚਾਰ ਆਇਆ ਸੀ ਜਦੋਂ ਗੁਰੂ ਜੀ ਸਾਹਿਬ ਨੇ ਕਿਹਾ ਸੀ ਕਿ 1 ਮੋਤੀਆਂ ਦਾ ਥਾਲ ਮੰਗਵਾਓ? ਗੁਰੂ ਨਾਨਕ ਦੇਵ ਜੀ ਨੇ ਖੁਦਾ ਤੋਂ ਪਹਿਲਾਂ ਕੀ ਸੀ ਦਾ ਕੀ ਜਵਾਬ ਦਿੱਤਾ? ਸੋ ਜਿਹੜਾ ਪਹਿਲਾ ਸਵਾਲ ਪੁੱਛਿਆ ਸੀ ਉਹਦਾ ਕੀ ਗੁਰੂ ਸਾਹਿਬ ਨੇ ਜਵਾਬ ਦਿੱਤਾ ਸੀ? ਉਹ ਤੁਸੀਂ ਇੱਥੇ ਲਿਖੋਗੇ। ਬੁੱਧਵਾਰ ਘਰ ਦਾ ਕੰਮ। ਹੇਠਾਂ ਲਿਖੇ ਵਾਕਾਂ ਦੇ ਹਿੱਸੇ ਆਪਸ ਵਿੱਚ ਜੋੜੋ। ਜਿਵੇਂ ਅਸੀਂ ਰੱਬ ਨੂੰ ਵਾਹਿਗੁਰੂ ਕਹਿੰਦੇ ਹਾਂ, ਮੁਸਲਮਾਨ ਲੋਕ ਰੱਬ ਨੂੰ ਕੀ ਕਹਿੰਦੇ ਹਨ? ਜੇ
ਤੁਹਾਨੂੰ ਲੱਗਦਾ ਹੈ ਕਿ ਇਹ ਆਨਸਰ ਠੀਕ ਹੈ ਤੇ ਤੁਸੀਂ ਫਿਰ ਇਹਦੇ ਨਾਲ ਇਹ ਜੋੜਨਾ, ਜੇਕਰ ਰੱਬ ਨੇ ਦੁਨੀਆ ਬਣਾਈ ਤੇ ਫਿਰ ਦੂਸਰਾ ਤੁਹਾਡੇ ਮਨ ਵਿੱਚ ਕੀ ਵਿਚਾਰ ਆਉਂਦਾ ਕਿ ਰੱਬ ਨੂੰ ਕਿਸਨੇ ਬਣਾਇਆ, ਹੈ ਨਾ? ਮੈਂ ਠੀਕ ਤਾਂ ਗਿਣ ਰਿਹਾ ਹਾਂ, ਗਿਣਤੀ ਕਿੱਥੋਂ ਸ਼ੁਰੂ ਹੁੰਦੀ ਹੈ? ਉਸ ਇੱਕ ਰੱਬ ਤੋਂ ਪਹਿਲਾਂ ਵੀ ਕੁਝ ਨਹੀਂ, ਠੀਕ? ਤੇ ਫਿਰ ਕੀ ਹੋਇਆ, ਬਿਗਿਨਿੰਗ ਦੀ ਗੱਲ ਹੋਏਗੀ ਇੱਥੇ, ਤੇ ਤੁਸੀਂ ਇੱਧਰ ਆਨਸਰ ਲਿਖੇ ਨੇ, ਰੱਬ ਹੀ ਸਭ ਦੀ ਸ਼ੁਰੂਆਤ ਹੈ, ਗਿਣਤੀ ਤਾਂ ਇੱਕ ਤੋਂ ਹੀ ਸ਼ੁਰੂ ਹੁੰਦੀ ਹੈ, ਤਾਂ ਰੱਬ ਨੂੰ ਕਿਸਨੇ ਬਣਾਇਆ? ਮੁਸਲਮਾਨ ਲੋਕ ਰੱਬ ਨੂੰ ਖੁਦਾ ਕਹਿੰਦੇ ਹਨ ਜਾਂ ਅੱਲਾ ਕਹਿੰਦੇ ਹਨ, ਰਾਈਟ? ਸੋ ਤੁਸੀਂ ਇਹਨਾਂ ਨੂੰ ਸੈਂਟੈਂਸਿਸ ਦੇ ਪਾਰਟਸ ਆਪਸ ਵਿੱਚ ਜੋੜ ਕੇ ਕੰਪਲੀਟ ਕਰੋਗੇ। ਵੀਰਵਾਰ ਘਰ ਦਾ ਕੰਮ ਟਾਈਮਰ ਸ਼ੁਰੂ ਕਰੋ, ਸਾਖੀ ਪੜ੍ਹੋ, ਕਿੰਨੇ ਮਿੰਟ ਲੱਗੇ ਇੱਥੇ ਲਿਖੋ, ਅਤੇ ਪਹਿਲੇ ਦੇਖੋ ਕਿ ਪਹਿਲਾਂ ਨਾਲੋਂ ਤੁਸੀਂ ਵਧੀਆ ਪੜ੍ਹ ਰਹੇ ਹੋ ਅਤੇ ਫਾਸਟ ਪੜ੍ਹ ਰਹੇ ਹੋ, ਤੇਜ਼ ਪੜ੍ਹ ਰਹੇ ਹੋ ਅਤੇ ਗਲਤੀਆਂ ਨਹੀਂ ਕਰ ਰਹੇ। ਇਹ ਤੁਹਾਡੀ ਜਿਹੜੀ ਅਚੀਵਮੈਂਟ ਹੈ ਜਾਂ ਤੁਹਾਡਾ ਓਬਜੈਕਟਿਵ ਇਹ ਹੋਣਾ ਚਾਹੀਦਾ। 191, 192, 193, 194, 195, 196, 197, 198, 199, 200, ਸੋ ਇਹ ਗਿਣਤੀ ਜਿਹੜੀ ਅਸੀਂ ਬਹੁਤ ਜਲਦੀ ਸ਼ੁਰੂ ਕਰਦੇ ਹਾਂ, ਅਤੇ ਹੁਣ ਤੁਸੀਂ ਲੈਵਲ 6 ਵਿੱਚ ਆ ਗਏ ਹੋ, ਤੁਸੀਂ ਇੱਥੇ ਤੱਕ 200 ਸ਼ਬਦ ਜਿਹੜੇ ਨੰਬਰ ਸਿੱਖ ਲਏ ਨੇ। ਸਾਡਾ ਅੱਜ ਦਾ ਪਾਠ ਇੰਨਾ ਹੀ ਸੀ, ਅਤੇ ਹੁਣ ਅਸੀਂ ਫਤਿਹ ਬੁਲਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।